hello student. So in this video we will learn another 5 words for our vocabulary for PTE and IELTS. Now the first word is controversial tactics. So CONTROVERSIAL controversial tactics. ਓਕੇ ਸੋ ਇਸ ਦਾ ਮਤਲਬ ਹੁੰਦਾ ਹੈਗਾ ਕਿ ਕੋਈ ਜਿਹੜਾ ਜਿਨ੍ਹਾਂ ਤੇ ਕੰਟਰੋਵਰਸੀ ਹੋਵੇ ਉਹ ਤਰੀਕੇ, ਠੀਕ ਹੈ ਨਾ। ਸੋ ਲਾਈਕ ਆਪਾਂ ਯੂਜ਼ ਕਰ ਸਕਦੇ ਹੈਗੇ ਆ ਦੈਟ ਮੈਨੀ ਪੋਲੀਟੀਸ਼ੀਅਨਸ ਯੂਜ਼ ਕੰਟਰੋਵਰਸ਼ੀਅਲ ਟੈਕਟਿਕਸ ਟੂ ਅਟਰੈਕਟ ਪੀਪਲ ਟੂਵਰਡਸ them। ਓਕੇ ਸੋ ਸੈਕਿੰਡ ਇਜ਼, ਅੱਜ ਸਾਡੇ ਕੋਲ 2 ਵਰਡਸ ਦਾ ਕੰਬੀਨੇਸ਼ਨ ਹੈ। ਸੋ ਦ ਗ੍ਰੇਵੈਸਟ ਪ੍ਰੋਬਲਮ। सो ग्रेवेस्ट मतलब बहुत ही ज़्यादा डीप और बहुत ही खतरनाक सो प्रॉब्लम। ध्यान ਨਾਲ वर्ड यूज़ करो, ये एकदम ना यूज़ कर लियो ग्रेवेस्ट प्रॉब्लम ਨੂੰ, क्योंकि ये हर जगह नहीं यूज़ हो सकता है, ठीक है ना। सो ग्रेवेस्ट प्रॉब्लम। ओके सो देन नेक्स्ट वर्ड हैगा curtailed। सो ਇਹ ਤੁਹਾਨੂੰ ਹੋ ਸਕਦਾ ਹੈ ਕਿ ਰੀਡਿੰਗ ਦੇ ਵਿੱਚ ਹੈਲਪ ਕਰੇ, ਲੇਕਿਨ ਤੁਸੀਂ ਰਾਈਟਿੰਗ 'ਚ ਵੀ ਯੂਜ਼ ਕਰ ਸਕਦੇ ਹੋ। curtail is the word, but as a adjective curtailed word use ਹੁੰਦਾ ਹੈਗਾ। so L ਹੈ, just erase it। okay curtailed मतलब restricted, limit करना किसी चीज को, ठीक है जी। and fourth word is disruption। डिस्ट्रप्शन मीन्स किस रुकावट, डिस्टर्ब करना किसी ਨੂੰ, ठीक है ना। सो किसी चीज़ ਨੂੰ ਜਿਹੜਾ ਹੈਗਾ ਨਾ डिस्टरप्ट करना कि ओके ਇੱਦਾਂ ਕੋਈ ਚੱਲਦੀ ਚੀਜ਼ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਨਾ। ਐਂਡ ਦ ਲਾਸਟ ਵਰਡ ਇਜ਼ ਸਸਟੇਨੇਬਲ। ਸੋ ਇਹ ਵਰਡ ਜਿਹੜਾ ਸਸਟੇਨੇਬਲ ਹੈ ਨਾ ਕਾਫੀ ਜ਼ਿਆਦਾ ਯੂਜ਼ ਹੋ ਜਾਂਦਾ। ਅਨਸਸਟੇਨੇਬਲ ਇਸ ਦਾ ਆਪੋਜ਼ਿਟ ਹੈ। ਸਸਟੇਨੇਬਲ ਜਿਹੜੀ ਚੀਜ਼ ਰਹਿੰਦੀ ਆ, ਜ਼ਿਆਦਾ ਦੇਰ ਤੱਕ ਰਹਿੰਦੀ ਹੈਗੀ ਆ, ਸੋ ਉਸਨੂੰ ਆਪਾਂ ਸਸਟੇਨੇਬਲ ਕਹਿ ਦਿੰਦੇ। ਅਨਸਸਟੇਨੇਬਲ ਜਿਹੜੀ ਨਹੀਂ ਰਹਿੰਦੀ ਹੈਗੀ, ਜ਼ਿਆਦਾ ਦੇਰ ਤੱਕ ਨਹੀਂ ਰਹਿੰਦੀ ਹੈਗੀ, ਜਿਸ ਦਾ ਬੇਸ ਕਮਜ਼ੋਰ ਹੁੰਦਾ ਹੈਗਾ। ਔਰ ਅਗਰ ਆਪਾਂ ਕੋਈ ਬਿਲਡਿੰਗ ਬਣਾਈ ਹੈ ਔਰ ਉਹਦਾ ਬੇਸ ਕਮਜ਼ੋਰ ਹੋਵੇ ਤਾਂ ਉਹ ਸਾਡੇ ਕੋਲ ਅਨਸਸਟੇਨੇਬਲ ਬਿਲਡਿੰਗ ਹੈ ਕਿ ਜ਼ਿਆਦਾ ਦੇਰ ਤੱਕ ਤੇ ਨਹੀਂ ਰਹੇਗੀ। ਸੋ ਅਗਰ ਬੇਸ ਸਟਰੋਂਗ ਹੈਗਾ ਤਾਂ ਉਹਨੂੰ ਆਪਾਂ ਸਸਟੇਨੇਬਲ, ਵੈਸੇ ਬਿਲਡਿੰਗ ਦੇ ਵਿੱਚ ਇਹ ਨਹੀਂ ਯੂਜ਼ ਕਰਾਂਗੇ ਵਰਡ, ਠੀਕ ਹੈ। ਬਟ ਹੋਰ ਜਗ੍ਹਾ ਸਸਟੇਨੇਬਲ ਗਰੋਥ, ਇੱਦਾਂ ਦੀ ਗਰੋਥ ਜਿਹੜੀ ਸਸਟੇਨੇਬਲ ਰਵੇ, ਜ਼ਿਆਦਾ ਦੇਰ ਤੱਕ ਰਵੇ। So these are the 5 words which you can use in your writing, as well as these words may help you in your listening as well as in your reading skills. Thank you.